Dear students, Sudarshan lecturer English here for the lesson The Earth is Not Ours. It's written by Kofi Annan. It's part of speech. In a symbolic gesture, in 1998, the General Assembly of the United Nations Organization decided that its 55th session would be designated the Millennium Assembly of the United Nations. It's a symbolic ਯੂਨਾਈਟਡ ਨੇਸ਼ਨਸ ਦੀ ਜਨਰਲ ਅਸੈਂਬਲੀ ਵਿੱਚ ਇਹ ਡਿਸਾਈਡ ਕੀਤਾ ਗਿਆ ਕਿ ਯੂਨਾਈਟਡ ਨੇਸ਼ਨ ਆਰਗੇਨਾਈਜੇਸ਼ਨ ਇਸ ਦਾ 55ਵਾਂ ਸੈਸ਼ਨ ਦਾ ਨਾਮ ਮਿਲੇਨੀਅਮ ਅਸੈਂਬਲੀ ਆਫ ਦ ਯੂਨਾਈਟਡ ਨੇਸ਼ਨ ਰੱਖੇਗੀ। ਦ ਮਿਲੇਨੀਅਮਸ ਵਾਜ਼ ਹੈਲਡ ਫਰੋਮ 6 to 8 September 2000। ਇਹ ਮਿਲੇਨੀਅਮ ਸਭਾ 6 ਤੋਂ ਲੈ ਕੇ 8 ਸਤੰਬਰ 2 ਵਿੱਚ ਹੋਈ। ਦ ਫੋਲੋਇੰਗ ਪੈਸੇਜ ਐਕਸਟ੍ਰੈਕਟ ਫਰੋਮ ਦ ਇਨਐਗਰਲ ਐਡਰੈਸ ਗਿਵਨ ਬਾਈ ਕਾਫੀ ਦੈਨ ਸੈਕਟਰੀ ਜਨਰਲ ਆਫ ਦ UN। ਲਿਖਿਆ ਪੈਰਾ ਕਾਫੀ ਨਾਨ, ਇਹ ਲਿਖਿਆ ਪੈਰਾ ਕਾਫੀ ਨਾਨ ਜਿਹੜੇ ਕਿ ਉਦੋਂ ਸੈਕਟਰੀ ਜਨਰਲ UN ਦੇ ਸਨ, ਉਹਨਾਂ ਵੱਲੋਂ ਦਿੱਤੇ ਗਏ ਭਾਸ਼ਣ ਦਾ ਇੱਕ ਪੈਰਾ ਹੈ। ਦ ਮਿਲੇਨੀਅਮ ਮਾਈਟ ਹੈਵ ਬੀਨ ਨੋ ਮੋਰ ਦੈਨ ਐਨ ਐਕਸੀਡੈਂਟ ਆਫ ਕੈਲੰਡਰ। 1000 ਘਟਨਾ ਤੋਂ ਵੱਧ ਕੁਝ ਨਾ ਹੋਵੇ। ਬਟ ਯੂ ਦ ਗਵਰਨਮੈਂਟਸ ਦ ਪੀਪਲ ਆਫ ਦ ਵਰਲਡ ਹੈਵ ਚੂਜ਼ਨ ਟੂ ਮੇਕ ਇਟ ਮੋਰ ਦੈਨ that an occasion for all humanity to celebrate and to reflect। ਪਰ ਉਦੋਂ ਦੀਆਂ ਸਰਕਾਰਾਂ ਨੇ, ਸੰਸਾਰ ਦੇ ਲੋਕਾਂ ਨੇ ਅਤੇ ਤੁਸੀਂ ਉਸ ਸਮੇਂ ਇਸ ਨੂੰ ਇਹ ਚੁਣਿਆ ਕਿ ਇਸ ਨੂੰ ਸਾਰੀ ਮਾਨਵਤਾ ਦੇ ਲਈ ਇੱਕ ਵਧੀਆ ਮੌਕਾ ਬਣਾਇਆ ਜਾਵੇ ਅਤੇ ਇਸ ਨੂੰ ਮਨਾਇਆ ਜਾਵੇ, ਇਸ ਦਾ ਉਤਸਵ ਮਨਾਇਆ ਜਾਵੇ। ਐਨਕੈਪਸੂਲੇਟਸ ਦ ਚੇਂਜਿਸ ਵੀ ਆਰ ਲਿਵਿੰਗ ਥਰੂ। ਇੱਕ ਸ਼ਬਦ ਐਨਕੈਪੂਲੇਟ ਮੀਨਿੰਗ ਸਾਰ ਦੱਸਣਾ, ਸਾਨੂੰ ਸਾਰ ਦੱਸਦਾ ਹੈ ਉਹਨਾਂ ਤਬਦੀਲੀਆਂ ਦਾ ਜਿਨ੍ਹਾਂ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ। ਇਟ ਇਜ਼ ਗਲੋਬਲਾਈਜੇਸ਼ਨ। ਤਾਂ ਉਹ ਸਾਰਾ ਇੱਕ ਸ਼ਬਦ ਕਿਹੜਾ ਹੈ? ਗਲੋਬਲਾਈਜੇਸ਼ਨ ਜਾਂ ਧਰੁਵੀਕਰਨ ਜਾਂ ਸੰਸਾਰੀਕਰਨ। ਵੀ ਲਿਵ ਇਨ ਅ ਵਰਲਡ ਦੈਟ ਇਜ਼ ਇੰਟਰਕਨੈਕਟਡ ਐਜ਼ ਨੈਵਰ ਬਿਫੋਰ। ਅਸੀਂ ਉਸ ਸੰਸਾਰ ਵਿੱਚ ਰਹਿ ਰਹੇ ਹਾਂ ਜਿਹੜਾ ਕਿ ਇੱਕ ਦੂਜੇ ਨਾਲ ਸੰਬੰਧਿਤ ਹੋ ਗਿਆ ਜਿਸ ਤਰ੍ਹਾਂ ਕਿ ਪਹਿਲਾਂ ਕਦੇ ਨਹੀਂ ਸੀ। ਵਨ ਇਨ ਵਿਚ ਗਰੁੱਪਸ ਐਂਡ ਇੰਡੀਵਿਜੂਅਲਸ ਇੰਟਰੈਕਟ ਮੋਰ ਐਂਡ ਮੋਰ ਡਾਇਰੈਕਟਲੀ across state frontiers, often without involving the states at all। ਹੁਣ ਉਸ ਤਰ੍ਹਾਂ ਦਾ ਸਮਾਂ ਹੈ ਜਦੋਂ ਕਿ ਸਮੂਹ ਅਤੇ ਲੋਕ ਇੱਕ ਦੂਜੇ ਨਾਲ ਗੱਲ ਕਰਦੇ ਹਨ ਸਿੱਧੇ ਤੌਰ 'ਤੇ ਰਾਜਾਂ ਦੀਆਂ ਸੀਮਾਵਾਂ ਤੋਂ ਪਾਰ ਜਾ ਕੇ, ਅਤੇ ਉਸ ਦੇ ਵਿੱਚ ਰਾਜ ਦੀ ਕੋਈ ਭੂਮਿਕਾ ਨਹੀਂ ਹੁੰਦੀ। ਦਿਸ ਇਜ਼ ਕਾਲਡ ਗਲੋਬਲਾਈਜੇਸ਼ਨ ਐਂਡ ਦਿਸ ਇਜ਼ ਆਲਸੋ ਆਂਸਰ ਟੂ ਫਸਟ ਕੁਐਸਚਨ ਫਰੋਮ ਯੂਰ ਬੁੱਕ। What's the meaning of globalization? Globalization means we live in a world that is interconnected as never before, one in which groups and individuals interact more and more directly across state frontiers, often without involving the states at all। And now the second passage, and this is also an answer to the second question from your book. The second question is, what are the dangers of globalization? This was the definition of globalization, and now here are the dangers। Its dangers, of course, crime। ਇਸ ਦੇ ਬਿਨਾਂ ਸ਼ੱਕ ਤੋਂ ਨੁਕਸਾਨ ਹਨ। ਕ੍ਰਾਈਮ, ਨਾਰਕੋਟਿਕਸ, ਟੈਰਰਿਜ਼ਮ, ਜੁਰਮ, ਨਸ਼ੀਲੇ ਪਦਾਰਥ, ਅੱਤਵਾਦ, ਡਿਜ਼ੀਜ਼, ਬਿਮਾਰੀ, ਵੈਪਨਸ, ਆਲ ਦੀਜ਼ ਮੂਵ ਫੋਰਥ ਫਾਸਟਰ। ਇਹ ਦੋਨੇ ਬੜੀ ਤੇਜ਼ੀ ਗਤੀ ਨਾਲ, ਵੱਧ ਗਤੀ ਨਾਲ ਆਉਂਦੇ ਜਾਂਦੇ ਹਨ। ਇਵੈਂਟਸ ਫਾਰ ਅਵੇ, ਅਤੇ ਲੋਕ ਇਹਨਾਂ ਘਟਨਾਵਾਂ ਤੋਂ ਕਿਆ ਹੋਇਆ ਮਹਿਸੂਸ ਕਰਦੇ ਹਨ। ਨਾਓ ਦ ਥਰਡ, what are the benefits of globalization? But the benefits of globalization are obvious to faster growth, higher living standards and new opportunities। ਪਰ ਗਲੋਬਲਾਈਜੇਸ਼ਨ ਦੇ ਫਾਇਦੇ ਵੀ ਅਸੀਂ ਬੜੀ ਤੇਜ਼ੀ ਨਾਲ ਦੇਖ ਰਹੇ ਹਾਂ। ਸਾਡਾ ਰਹਿਣ ਸਹਿਣ ਦਾ ਪੱਧਰ ਉੱਚਾ ਹੋ ਗਿਆ ਹੈ, ਸਾਨੂੰ ਨਵੇਂ ਮੌਕੇ ਮਿਲੇ ਹਨ। not only for individuals but also for better understanding between nations and for common action। ਸਿਰਫ ਵਿਅਕਤੀਆਂ ਨੂੰ ਹੀ ਨਹੀਂ ਬਲਕਿ ਰਾਸ਼ਟਰਾਂ ਦੇ ਵਿੱਚ ਵੀ ਅੰਡਰਸਟੈਂਡਿੰਗ ਵਿੱਚ ਵਾਧਾ ਹੋਇਆ ਅਤੇ ਅਸੀਂ ਕੋਈ ਵੀ ਕੰਮ ਇਕੱਠੇ ਤੌਰ 'ਤੇ ਕਰ ਸਕਦੇ ਹਾਂ। ਥੀਜ਼ ਆਰ ਦ ਬੈਨੀਫਿਟਸ ਆਫ globalization means that at present these opportunities are far from equally distributed। ਪ੍ਰੋਬਲਮ ਇਸ ਵਕਤ ਦੀ ਕੀ ਹੈ ਕਿ ਇਹਨਾਂ ਮੌਕਿਆਂ ਦੀ ਇਹਨਾਂ ਨੂੰ ਬਰਾਬਰ ਤੌਰ 'ਤੇ ਵੰਡਿਆ ਨਹੀਂ ਜਾ ਸਕਦਾ। how can we say that the half of the human race which has yet to make or receive a telephone call? ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਅੱਧੇ ਤੋਂ ਵੀ ਜ਼ਿਆਦਾ ਪਾਪੂਲੇਸ਼ਨ ਜਿਨ੍ਹਾਂ ਦੇ ਕੋਲ ਟੈਲੀਫੋਨ ਕਾਲ ਰਿਸੀਵ ਕਰਨ ਦੀ ਵੀ ਸਹੂਲਤ ਨਹੀਂ ਹੈ, ਲੈਟ ਅਲੋਨ ਯੂਜ਼ ਕੰਪਿਊਟਰ, ਇਜ਼ ਟੇਕਿੰਗ ਪਾਰਟ ਇਨ ਗਲੋਬਲਾਈਜੇਸ਼ਨ। ਅਤੇ ਅਸੀਂ ਇਕੱਲੇ ਕੰਪਿਊਟਰ ਦੀ ਵਰਤੋਂ ਕਰੀਏ, ਕੀ ਇਹ ਗਲੋਬਲਾਈਜੇਸ਼ਨ ਹੈ? ਕੀ ਇਹ ਧਰੁਵੀਕਰਨ ਹੈ? ਵੀ ਕਾਂਟ ਵਿਦਾਊਟ ਇਨਸਲਟਿੰਗ ਦੇਅਰ ਪਾਵਰਟੀ। ਜੇ ਅਸੀਂ ਅਜਿਹਾ ਕਰਦੇ ਹਾਂ
ਅਸੀਂ ਆਧੁਨਿਕ ਸਹੂਲਤਾਂ ਦੀ ਵਰਤੋਂ ਕਰਦੇ ਹਾਂ ਤਾਂ ਇਹ ਅਸੀਂ ਉਹਨਾਂ ਦੀ ਗਰੀਬੀ ਦਾ ਮਜ਼ਾਕ ਉਡਾਉਂਦੇ ਹਾਂ। ਦਿਸ ਇਜ਼ ਵਨ ਆਫ ਦਾ ਪ੍ਰੋਬਲਮਸ ਆਫ ਮਾਡਰਨ ਵਰਲਡ ਐਂਡ the term globalization means considering all the states and all the nations of the world as one being. Fourth passage or साडा fourth question overarching challenge of our time. overarching बहुत वड्डा साडे तब्दीली जां challenge की है to make globalization mean more than bigger markets कि सानू ਵੱਡੀਆਂ ਮੰਡੀਆਂ ਤੋਂ ਜ਼ਿਆਦਾ ਇਸ ਨੂੰ ਬਣਾਉਣਾ ਪਏਗਾ। ਟੂ ਮੇਕ ਅ ਸਕਸੈਸ ਆਫ ਦਿਸ ਗ੍ਰੇਟ ਅਪਹੀਵਲ ਵੀ ਮਸਟ ਲਰਨ ਹਾਊ ਟੂ ਗਵਰਨ ਬੈਟਰ। ਉਤਾਰ ਚੜਾਅ ਦੇ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਸਾਨੂੰ ਇਹ ਜਾਣਨਾ ਹੋਏਗਾ ਕਿ ਅਸੀਂ ਕਿਸ ਤਰ੍ਹਾਂ ਰਾਜ ਕਰੀਏ। ਅਬਵ ਆਲ ਹਾਊ ਟੂ ਗਵਰਨ ਬੈਟਰ ਟੂਗੈਦਰ। ਉਸ ਤੋਂ ਜ਼ਿਆਦਾ ਸਾਨੂੰ ਜਾਣਨਾ ਹੋਏਗਾ ਕਿ ਅਸੀਂ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਗਲੋਬਲ ਇਸ਼ੂਜ਼, ਇਹ ਵਿਸ਼ਵ ਦੇ ਮਾਮਲੇ ਕੀ ਹਨ। ਆਈ ਹੈਵ grouped them under 3 headings. Now this is also important. What are the main global issues? Finan has discussed these issues under 3 headings, each of which are related to a fundamental human freedom, and each one of the issues related to our freedom. आदि हर एक दा संबंध, हर एक heading दा संबंध साडी आज़ादी दे नाल है, साडी स्वतंत्रता दे नाल है। Fifth question, what fundamental freedoms does the author talk about? Here the author is talking about the fundamental freedoms. मौलिक अधिकार, मौलिक स्वतंत्रतावां। फ्रीडम फ्रॉम वांट, फर्स्ट इज कमी तो स्वतंत्रता। फ्रीडम फ्रॉम फियर, डर तो स्वतंत्रता। एंड द फ्रीडम ऑफ फ्यूचर जनरेशनस टू सस्टेन देयर लाइव्स ऑन दिस प्लैनेट। अते सब तो वड्डा साडा फियर है साडा कि फ्रीडम स्वतंत्रता होवे सानू कि असीं आउण वालीआं नस्लां नूं इस प्लैनेट दे उपर, इस ਧਰੁਵ ਦੇ ਉੱਪਰ ਅਸੀਂ ਉਹਨਾਂ ਦੇ ਜੀਵਨ ਨੂੰ ਕਿਵੇਂ ਸੁਰੱਖਿਅਤ ਰੱਖਾਂਗੇ। these are the 3 freedoms or these are the main 3 headings which are concerned to our global issues. Freedom from want, freedom from fear, and the freedom of the survival of our future generation. Also the answer to your 5th question. From want, how can we call human beings free? ਪਹਿਲਾ ਸਾਡਾ ਸਿਰਲੇਖ ਹੈ ਕਮੀ ਤੋਂ ਆਜ਼ਾਦੀ। ਕਮੀ ਤੋਂ ਆਜ਼ਾਦੀ ਕੀ ਹੈ? How can we call human beings free and equal in dignity when over 1 billion of them are struggling to survive on less than $1 a day? ਅਸੀਂ ਮਾਨਵੀ ਸੁਤੰਤਰਤਾ ਦੀ ਗੱਲ ਕਿਵੇਂ ਕਰ ਸਕਦੇ ਹਾਂ, ਉਹਨਾਂ ਦੀ ਸ਼ਾਨ ਦੀ ਗੱਲ ਕਿਵੇਂ ਕਰ ਸਕਦੇ ਹਾਂ ਜਦੋਂ ਕਿ ਉਹਨਾਂ ਵਿੱਚੋਂ ਬਿਲੀਅਨ, ਉਹਨਾਂ ਦੇ ਵਿੱਚੋਂ 1 ਬਿਲੀਅਨ ਦੇ ਕਰੀਬ ਅਜੇ ਵੀ $1 ਇੱਕ ਦਿਨ ਦੇ ਉੱਪਰ ਗੁਜ਼ਾਰਾ ਕਰਦੇ ਹਨ। ਮੀਨਿੰਗ 1 ਕਰੋੜ ਲੋਕ and without safe drinking water, and when half of all humanity lacks adequate sanitation, ਉਹਨਾਂ ਕੋਲ ਪੀਣ ਦਾ ਸਾਫ਼ ਪਾਣੀ ਨਹੀਂ ਹੈ ਅਤੇ ਪ੍ਰੋਪਰ ਸਫਾਈ ਦਾ ਪ੍ਰਬੰਧ ਨਹੀਂ। some of us are worrying about whether the stock market will crash. There are 2 types of people, the richest and the rich people are worrying about the stock markets कि stock market डिग जाएगी और struggling to master our latest computers, ਤਾਂ ਕੰਪਿਊਟਰ ਦੀ ਟੈਕਨੋਲੋਜੀ ਸਿੱਖਣ ਦੇ ਵਿੱਚ ਟਾਈਮ ਲਗਾ ਰਹੇ ਹੈ। On the other hand, while more than half of our fellow men and women have much more basic worries, ਜਦ ਕਿ ਸਾਡੇ ਅੱਧੇ ਤੋਂ ਵੀ ਵੱਧ ਲੋਕਾਂ ਨੂੰ ਮੁੱਢਲੀਆਂ ਚਿੰਤਾਵਾਂ, such as where their children's next meal coming from, they are worried about the food for their children, ਕਿ ਉਹਨਾਂ ਦੇ ਬੱਚਿਆਂ ਦਾ ਅਗਲਾ ਭੋਜਨ ਕਿੱਥੋਂ ਆਏਗਾ। These are the 2 great scenarios in the world. This is also the answer to the 6th question from your book. How can't we say that human beings are not yet free and equal? Because some are trying to thinking about stock markets and computers while others are worried about their daily meals. So there is a lot of discrimination between the people. The second main heading is freedom from fear. fear कि डर तो मुक्ति होवे. Wars between states are mercifully less frequent than they used to be. दुनिया दे देशां विच लड़ाइयां पहला नालों घट हो गई हैं भावें, but in the last decade internal wars have claimed more than 5 million lives. पर पिछली शताब्दी दे विच अंदरूनी लड़ाइयां ਲੱਖ ਤੋਂ ਵੱਧ ਜਾਨਾਂ ਜਾ ਚੁੱਕੀਆਂ ਹਨ। Is the answer to the 7th question. What does the author say about internal wars? The author is talking about the internal wars, that in the last decade internal wars have claimed more than 5 million lives and driven many times that number of people from their homes.
ਅਤੇ ਕਈ ਵਾਰ ਉਹਨਾਂ ਨੇ ਕਈ ਲੋਕਾਂ ਨੂੰ ਬੇਘਰੇ ਕਰ ਦਿੱਤਾ ਹੈ। ਮੋਰ ਵੀ ਸਟਿਲ ਲਿਵ ਅੰਡਰ ਦ ਸ਼ੈਡੋ ਆਫ ਵੈਪਨਸ ਆਫ ਮਾਸ ਡਿਸਟਰੈਕਸ਼ਨ। ਇਸ ਤੋਂ ਜ਼ਿਆਦਾ ਦੁੱਖ ਦੀ ਗੱਲ ਇਹ ਹੈ ਕਿ ਅਜੇ ਵੀ ਅਸੀਂ ਤਬਾਹੀ ਦੇ ਡਰ ਹੇਠਾਂ ਰਹਿ ਰਹੇ ਹਾਂ। ਐਂਡ all these things are proved in our present lives as we are facing today disaster, diseases and also wars in some parts of the world. And next and eighth question, conflicts happen and why? ज़्यादातर कॉन्फ्लिक्ट्स कित्थे हुंदे है ते क्यों हुंदे है? Here is the answer to this question. We must do more to prevent conflicts happening at all. सानू झगड़ियां नू रोकण लई कुछ करना पएगा। Most conflicts happen in poor countries, especially those which are barely governed or where power and wealth are very unfairly distributed between ethnic or religious groups. ज़्यादा संघर्ष उन्हां गरीब देशां विच है जिन्हां दे उपर शासन बुरी तरह दा है जां जिथे शक्ति ਅਤੇ दौलत ਦੀ ਬਰਾਬਰ ਵੰਡ ਨਹੀਂ ਹੈ ਅਤੇ ਇਹ ਸਾਰੀ ਧਾਰਮਿਕ ਗਰੁੱਪਾਂ ਦੇ ਵਿੱਚ ਜਾਂ ਜਾਤੀ ਦੇ ਗਰੁੱਪਾਂ ਦੇ ਹੱਕਬਰ ਤੌਰ ਤੇ ਵੰਡੀ ਗਈ ਹੈ। These are the causes of the conflict countries which are poor. Next question, what's the best way to prevent conflicts? So the best way to prevent conflict is to promote political arrangements. कि conflict ਨੂੰ ਕਿਵੇਂ ਰੋਕਿਆ ਜਾਵੇ, ਝਗੜਿਆਂ ਨੂੰ ਕਿਵੇਂ ਰੋਕਿਆ ਜਾਵੇ। ਲੇਖਕ ਕੀ ਕਹਿੰਦਾ ਕਿ ਪ੍ਰੀਵੈਂਟ ਰੋਕਣਾ ਸੰਘਰਸ਼ ਨੂੰ ਜਾਂ ਲੜਾਈ ਨੂੰ ਰੋਕਣ ਵਾਸਤੇ ਸਾਨੂੰ ਰਾਜਨੀਤਿਕ ਪ੍ਰਬੰਧ ਕਰਨੇ ਪੈਣਗੇ ਇਨ ਵਿੱਚ ਆਲ ਗਰੁੱਪਸ ਆਰ ਫੇਅਰਲੀ ਰਿਪਰੈਜ਼ੈਂਟਡ, ਜਿਨ੍ਹਾਂ ਵਿੱਚ ਸਾਰੇ ਗਰੁੱਪਾਂ ਨੂੰ ਪ੍ਰਤੀਨਿਧਤਾ ਹੋਵੇ, ਕੰਬਾਈਨਡ ਵਿਦ ਹਿਊਮਨ ਰਾਈਟਸ ਅਤੇ ਉਹ ਮਾਨਵੀ ਅਧਿਕਾਰਾਂ ਦੀ ਰੱਖਿਆ ਕਰਨ, ਮਿਨੋਰਟੀ ਰਾਈਟਸ ਘੱਟ ਗਿਣਤੀ ਦੇ ਅਧਿਕਾਰਾਂ ਦੀ, ਐਂਡ ਬਰੋਡ ਬੇਸਡ ਇਕਨੋਮਿਕ ਡਿਵੈਲਪਮੈਂਟ ਅਤੇ ਨਾਲ ਹੀ ਵਿਸ਼ਾਲ ਪੱਧਰ ਦਾ ਆਰਥਿਕ ਵਿਕਾਸ ਹੋ। ਪ੍ਰੀਵੈਂਟ ਕੌਨਫਲਿਕਟਸ ਦਾ ਵੇ ਇਜ਼ ਟੂ ਮੇਕ ਬੈਸਟ ਪੋਲੀਟੀਕਲ ਅਰੇਂਜਮੈਂਟਸ। The third fundamental freedom is one that's not clearly identified in the United Nations chart. Fundamental freedom ਉਹ ਹੈ ਜਿਹੜੀ ਕਿ United Nations ਦੇ ਚਾਰਟ ਵਿੱਚ ਕਲੀਅਰਲੀ ਨਹੀਂ ਦੱਸੀ ਗਈ। Question, what is the third fundamental freedom? And also the 11th question, how is the third fundamental freedom threatened? ਕਿ fundamental freedom ਕੀ ਹੈ ਅਤੇ ਇਸ ਨੂੰ ਥ੍ਰੈਟਨਿੰਗ ਕਿੱਥੋਂ ਹੁੰਦੀ ਹੈ ਜਾਂ ਇਸ ਨੂੰ ਕਿਸ ਚੀਜ਼ ਦਾ ਖਤਰਾ ਹੈ। We will discuss the answer in this passage. This is the answer to both these questions, question number 10th and 11th. The third fundamental freedom is one that is not clearly identified in the United Nations Charter. तीसरी मौलिक आज़ादी ਉਹ ਹੈ ਜਿਹੜੀ ਕਿ United Nations Charter ਵਿੱਚ नहीं ਦੱਸੀ ਗਈ, because in 1945 our founders could scarcely imagine that it would threaten। 1945 ਵਿੱਚ ਸਾਡੇ ਜਿਹੜੇ ਫਾਊਂਡਰਸ ਸੀਗੇ ਮਾਤਾ ਸੀ 1945 ਦੇ ਵਿੱਚ ਜੋ ਨਿਰਮਾਤਾ ਸਨ ਉਹ ਕਦੇ ਵੀ ਇਹ ਸੋਚ ਹੀ ਨਹੀਂ ਸਕਦੇ ਸੀ ਕਿ ਕਦੇ ਇਸ ਨੂੰ ਖਤਰਾ ਹੋਏਗਾ। ਆਈ ਮੀਨ ਦਾ ਫਰੀडम ਆਫ ਫਿਊਚਰ ਜਨਰੇਸ਼ਨ ਟੂ ਸਸਟੇਨ, ਦਿਸ ਇਜ਼ ਦਾ ਮੋਸਟ ਇੰਪੋਰਟੈਂਟ ਫਰੀडम ਐਂਡ ਦਿਸ ਇਜ਼ ਦਾ ਫੰਡਾਮੈਂਟਲ ਫਰੀडम ਐਂਡ ਦਿਸ ਇਜ਼ ਦਾ ਫਰੀडम ਟੂ ਸਸਟੇਨ ਆਵਰ ਲਾਈਵਸ ਔਨ ਦਿਸ ਪਲੈਨਟ, ਕਿ ਕੀ ਅਸੀਂ ਇਸ ਧਰਤੀ ਜਾਂ ਇਸ ਉਪਗ੍ਰਹਿ ਦੇ ਉੱਪਰ ਜਿੰਦਾ ਰਹਾਂਗੇ। ਅੱਜ ਦੇ ਕੰਟੈਕਸਟ ਵਿੱਚ ਵੀ ਸੱਚ ਹੈ, ਜਿਸ ਸਾਡੇ ਖਤਰੇ ਸਾਡੀ ਸਿਹਤ ਵਾਸਤੇ ਪੈਦਾ ਹੋ ਰਹੇ ਆ ਜਾਂ ਹੋਰ ਜ਼ਿਆਦਾ ਨੇਸ਼ਨਸ ਦੀਆਂ ਪ੍ਰੋਬਲਮਸ ਹੈ, ਤਾਂ ਸਾਡਾ ਵਰੀ ਇਸ ਟਾਈਮ ਦੀ ਇਹ ਹੈ ਕਿ ਸਾਡੀ ਫੰਡਾਮੈਂਟਲ ਫਰੀडम ਇਸ ਪਲੈਨਟ ਦੇ ਇਸ ਧਰਤੀ ਉੱਤੇ ਕੋਲ ਰਹੇਗੀ ਕਿ ਸਾਡੀਆਂ ਫਿਊਚਰ ਜਨਰੇਸ਼ਨਸ ਇੱਥੇ ਸਰਵਾਈਵ ਕਰਨਗੀਆਂ। ਫੰਡਾਮੈਂਟਲ ਫਰੀडम्स ਆਰ ਥ੍ਰੈਟਨਡ because human beings are not performing their duties towards nature, they are not nature, because we are plundering our environmental heritage, we are destroying our environmental heritage and we are not protecting the nature, and we will have to suffer for all our sins. Even now many of us haven't understood how seriously that freedom is threatened. ਸਾਡੇ ਵਿੱਚੋਂ ਕੋਈ ਹਜੇ ਵੀ ਨਹੀਂ ਸਮਝ ਪਾ ਰਹੇ ਗੰਭੀਰਤਾ ਦੇ ਨਾਲ ਕਿ ਉਸ ਫਰੀडम ਨੂੰ ਕਿਸ ਤਰ੍ਹਾਂ ਖਰਾਬ ਕਰ ਰਹੇ ਹਾਂ ਨਾ ਰੋਕੇ ਜਾ ਸਕਣ ਵਾਲੀਆਂ ਕਾਰਵਾਈਆਂ ਕਰਕੇ। ਉਹ ਕੀ ਹੈ ਕਿ ਜੰਗਲਾਂ ਨੂੰ ਕੱਟ ਰਹੇ ਹਾਂ। ਇਫ ਆਈ ਕੁਡ ਸਮ ਇਟ ਅਪ ਇਨ ਵਨ ਸੈਂਟੈਂਸ, ਜੇ ਮੈਂ ਸੰਖੇਪ ਵਾਕ ਦੇ ਵਿੱਚ ਕਹਾਂ ਤਾਂ ਮੈਂ ਇਹ ਕਹਾਂਗਾ ਕਿ ਅਸੀਂ ਆਪਣੇ ਬੱਚਿਆਂ ਦੀ ਵਿਰਾਸਤ ਨੂੰ ਵਰਤਮਾਨ ਦੇ ਗਲਤ ਜੀਵਨ ਨਿਰਬਾਹ ਦੇ ਲਈ ਸਸਟੇਨ ਕਰਨਾ, ਨਿਰਬਾਹ ਕਰਨਾ, ਉਹਨੂੰ ਦੂਸ਼ਿਤ ਕਰ ਰਹੇ ਹਾਂ ਜਾਂ ਉਸ ਨੂੰ ਖਤਮ ਕਰ ਰਹੇ ਹਾਂ ਜਾਂ ਲੁੱਟ ਰਹੇ ਹਾਂ, ਕਿਉਂਕਿ ਅਸੀਂ ਜੰਗਲਾਂ ਦੀ ਕਟਾਈ ਕਰ ਰਹੇ ਹਾਂ ਜਾਂ ਨੈਚੁਰਲ ਰਿਸੋਰਸਿਸ ਦੀ ਦੁਰਵਰਤੋਂ ਹੋ ਰਹੀ ਹੈ। ਦੈਟਸ ਵਾਈ ਆਵਰ ਲਾਈਫ ਇਜ਼ ਅੰਡਰ ਥ੍ਰੈਟ। We must preserve our forests. Now, what's the way to preserve our fundamental freedom? We must preserve our forests, fisheries and diversity of living species, all of which are all close to collapse under the pressure of human consumption and destruction, ਜਿਹੜੇ ਕਿ ਹਿਊਮਨ ਕੰਜ਼ਪਸ਼ਨ ਦੇ ਕਰਕੇ ਅਤੇ ਤਬਾਹੀ ਦੇ ਕਰਕੇ ਜਿਹੜੇ ਖਤਮ ਹੋਣ ਦੇ ਨੇੜੇ ਹੈ। ਆਪਣੇ ਮੱਛੀ ਪਾਲਣ ਨੂੰ ਅਤੇ
ਵੱਖ-ਵੱਖ ਜੀਵਤ ਪ੍ਰਾਣੀਆਂ ਨੂੰ ਬਚਾਉਣਾ ਹੋਏਗਾ ਜਿਹੜੇ ਕਿ ਮਨੁੱਖੀ ਉਪਭੋਗ ਦੇ ਕਰਕੇ ਅਤੇ ਤਬਾਹੀ ਦੇ ਕਰਕੇ ਵਿਨਾਸ਼ ਦੇ ਕਿਨਾਰੇ 'ਤੇ ਹਨ। ਨੀਡ ਅ ਨਿਊ ਆਫ ਸਟੀਵਰਡ। ਸੰਖੇਪ ਵਿੱਚ ਸਾਨੂੰ ਸ਼ਾਸਨ ਜਾਂ ਅਗਵਾਈ ਦਾ ਨਵਾਂ ਤਰੀਕਾ, ਨੈਤਿਕ ਤਰੀਕਾ ਚਾਹੀਦਾ, ਨੈਤਿਕ ਤਰੀਕਾ। ਵੀ ਨੀਡ ਅ ਮਚ ਬੈਟਰ ਇਨਫੋਰਮਡ ਪਬਲਿਕ। ਲੋਕ ਜਾਗਰਿਤ ਹੋਣੇ ਚਾਹੀਦੇ ਪਹਿਲਾਂ ਨਾਲੋਂ ਜ਼ਿਆਦਾ। ਐਂਡ ਵੀ ਨੀਡ ਟੂ ਟੇਕ ਇਨਵਾਇਰਮੈਂਟਲ ਕਾਸਟ ਐਂਡ ਬੈਨੀਫਿਟਸ ਫੁਲੀ ਇਨਟੂ ਅਕਾਊਂਟ ਇਨ ਅਵਰ ਇਕਨੋਮਿਕ ਪਾਲਿਸੀ ਡਿਸੀਜ਼ਨਸ। ਅਤੇ ਸਾਡੇ ਆਰਥਿਕ ਨਿਰਣਿਆਂ ਦੇ ਵਿੱਚ ਸਾਨੂੰ ਇਨਵਾਇਰਮੈਂਟਲ ਕਾਸਟ ਅਤੇ ਬੈਨੀਫਿਟ ਨੂੰ ਪੂਰੀ ਤਰ੍ਹਾਂ ਧਿਆਨ ਵਿੱਚ ਰੱਖਣਾ ਚਾਹੀਦਾ ਕਿ ਵਾਤਾਵਰਨ ਦੀ ਕਿੰਨੀ ਕਾਸਟ ਹੈ ਅਤੇ ਉਸਦੇ ਕੀ ਲਾਭ ਹੋ ਸਕਦੇ ਹੈ। ਵੀ ਨੀਡ ਰੈਗੂਲੇਸ਼ਨਸ ਐਂਡ ਇਨਸੈਂਟਿਵਸ ਟੂ ਡਿਸਕਰੇਜ ਪੋਲਿਊਸ਼ਨ। ਇਸ ਦੇ ਨਾਲ ਹੀ ਸਾਨੂੰ ਹੋਰ ਕੀ ਕਰਨਾ ਪਏਗਾ, ਸਾਨੂੰ ਨਿਯਮ ਬਣਾਉਣੇ ਪੈਣਗੇ, ਰੈਗੂਲੇਸ਼ਨਸ, ਅਤੇ ਪ੍ਰੇਰਨਾ ਦੇਣੀ ਪਵੇਗੀ ਜੋ ਪ੍ਰਦੂਸ਼ਣ ਨੂੰ ਡਿਸਕਰੇਜ ਕਰੇ। ਐਂਡ ਓਵਰ ਕੰਜ਼ਪਸ਼ਨ ਆਫ ਨੋਨ ਰੀਨਿਊਏਬਲ ਰਿਸੋਰਸਿਸ ਜਿਹੜੇ ਕਿ ਦੁਬਾਰਾ ਪੈਦਾ ਨਾ ਕੀਤੇ ਜਾ ਸਕਦੇ ਆ ਸਰੋਤ, ਉਹਨਾਂ ਦੀ ਅਸੀਂ ਉਹ ਜ਼ਿਆਦਾ ਵਰਤੋਂ ਨੂੰ ਉਤਸ਼ਾਹਿਤ ਕਰੀਏ। ਐਂਡ ਟੂ ਇਨਕਰੇਜ, ਅਤੇ ਇਨਕਰੇਜ ਕਿਸ ਚੀਜ਼ ਨੂੰ ਕਰੀਏ, ਐਨਵਾਇਰਮੈਂਟ ਫਰੈਂਡਲੀ ਪ੍ਰੈਕਟਿਸਿਸ ਨੂੰ, ਜਿਹੜੀਆਂ ਕਿ ਵਾਤਾਵਰਨ ਨੂੰ ਚੰਗਾ ਬਣਾਉਣ, ਲਾਭ ਪਹੁੰਚਾਉਣ ਵਾਲੇ ਤਰੀਕਿਆਂ ਦਾ ਅਸੀਂ ਪ੍ਰਚਾਰ ਕਰੀਏ। ਐਂਡ ਵੀ ਨੀਡ ਮੋਰ ਐਕਿਊਰੇਟ ਸਾਇੰਟੀਫਿਕ ਡਾਟਾ। ਅਬਵ ਆਲ ਵੀ ਨੀਡ ਟੂ ਰਿਮੈਂਬਰ ਦਾ ਓਲਡ ਅਫਰੀਕਨ ਵਿਜ਼ਡਮ ਵਿਚ ਆਈ ਲਰਨਡ ਐਜ਼ ਅ ਚਾਈਲਡ। ਇਸ ਤੋਂ ਜ਼ਿਆਦਾ ਸਾਨੂੰ ਇੱਕ ਅਫਰੀਕਨ ਵਿਜ਼ਡਮ, ਕਹਾਵਤ ਯਾਦ ਰੱਖਣੀ ਪਏਗੀ ਜਿਹੜੀ ਕਿ ਜਦੋਂ ਮੈਂ ਬੱਚਾ ਸੀ ਉਦੋਂ ਯਾਦ ਕੀਤੀ। ਦੈਟ ਦ ਅਰਥ ਇਜ਼ ਨਾਟ ਆਵਰਸ। ਇਹ ਧਰਤੀ ਸਾਡੀ ਨਹੀਂ, ਡੈਂਸ ਇਟਸ ਅ ਟ੍ਰੀਅਰ ਵੀ ਹੋਲਡ ਇਨ ਟਰਸਟ ਫਾਰ ਆਵਰ ਡੈਸੀਡੈਂਟਸ। ਇਹ ਇੱਕ ਸਾਡਾ ਖਜ਼ਾਨਾ ਹੈ ਜਿਹੜੀਆਂ ਕਿ ਅਸੀਂ ਆਉਣ ਵਾਲੀਆਂ ਨਸਲਾਂ ਦੇ ਲਈ ਸਾਡੇ ਕੋਲ ਨਹੀਂ ਹੈ, ਇਹ ਖਸਦੇ ਅਸੀਂ ਰੱਖਿਅਕ ਬਣੇ ਹਾਂ। 12th question from your book. What's the old African wisdom that the author refers to? This is the old African wisdom that the author has referred to in this lesson. And the tasks which affect the everyday lives of our peoples. ਇਹ ਸਾਰੀਆਂ ਸਮੱਸਿਆਵਾਂ ਹਨ ਤੇ ਕੰਮ ਹਨ ਜਿਹੜੇ ਸਾਡੇ ਲੋਕਾਂ ਦੇ ਰੋਜ਼ਾਨਾ ਜੀਵਨ ਨੂੰ ਪ੍ਰਭਾਵਿਤ ਕਰਦੇ ਹਨ। is on how we handle them the utility of the United Nations will be judged. ਇਹ ਹੈ ਸਾਨੂੰ ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਕਾਬੂ ਕਰਦੇ ਹਾਂ ਉਸ ਤੋਂ ਹੀ ਸਾਨੂੰ ਯੂਨਾਈਟਡ ਨੇਸ਼ਨ ਦੇ ਫਾਇਦੇ ਦਾ ਪਤਾ ਚੱਲੇਗਾ। ਇਫ ਵੀ ਲੂਜ਼ ਸਾਈਟ ਆਫ ਦੈਟ ਪੁਆਇੰਟ ਦ ਯੂਨਾਈਟਡ ਨੇਸ਼ਨਸ ਵਿਲ ਹੈਵ ਔਰ ਨੋ ਰੋਲ ਟੂ ਪਲੇ ਇਨ ਦ 21st century। ਜੇ ਅਸੀਂ ਇਹਨਾਂ ਚੀਜ਼ਾਂ ਨੂੰ ਅੱਖੋਂ ਓਹਲੇ ਕਰ ਦਿੱਤਾ ਤਾਂ 21ਵੀਂ ਸਦੀ ਵਿੱਚ ਯੂਨਾਈਟਡ ਨੇਸ਼ਨਸ ਦਾ ਕੋਈ ਰੋਲ ਨਹੀਂ ਰਹੇਗਾ। ਲੈਟ ਅਸ ਨੈਵਰ ਫੋਰਗੈਟ ਦੈਟ ਆਰਗੇਨਾਈਜੇਸ਼ਨ ਵਾਜ਼ ਫਾਊਂਡਡ ਇਨ ਦ ਨੇਮ ਆਫ ਵੀ ਦਾ ਪੀਪਲਸ। ਅਸੀਂ ਯਾਦ ਰੱਖੀਏ ਕਿ ਸਾਡੀ ਸੰਸਥਾ ਦਾ ਨਿਰਮਾਣ ਵੀ ਦਾ ਪੀਪਲ ਦੇ ਨਾਮ ਵਿੱਚ ਕੀਤਾ ਗਿਆ ਸੀ। ਵੀ ਆਰ ਐਟ ਦ ਸਰਵਿਸ ਆਫ ਦ ਵਰਲਡਸ ਪੀਪਲਸ। ਅਸੀਂ ਸੰਸਾਰ ਦੇ ਲੋਕਾਂ ਦੀ ਸੇਵਾ ਕਰਨੀ ਹੈ। ਐਂਡ ਵੀ ਮਸਟ ਲਿਸਨ ਟੂ ਦੈਮ। ਸਾਨੂੰ ਉਹਨਾਂ ਨੂੰ ਸੁਣਨਾ ਹੋਏਗਾ। ਦੇ ਆਰ ਟੈਲਿੰਗ ਅਸ ਦੈਟ ਆਵਰ ਪਾਸਟ ਅਰਨ ਇਨਫ। ਉਹ ਸਾਨੂੰ ਦੱਸ ਰਹੇ ਕਿ ਸਾਡੀਆਂ ਬੀਤੀਆਂ ਹੋਈਆਂ ਪ੍ਰਾਪਤੀਆਂ ਕੁਝ ਨਹੀਂ ਹਨ। ਦੇ ਆਰ ਟੈਲਿੰਗ ਅਸ ਵੀ ਮਸਟ ਡੂ ਮੋਰ ਐਂਡ ਡੂ ਇਟ ਬੈਟਰ। ਉਹ ਸਾਨੂੰ ਦੱਸਦੇ ਹਨ ਕਿ ਸਾਨੂੰ ਹੋਰ ਜ਼ਿਆਦਾ ਇਸ ਲਈ ਕੰਮ ਕਰਨਾ ਪਏਗਾ। ਐਂਡ ਦਿਸ ਇਜ਼ ਅ ਸਪੀਚ ਬਾਏ ਕੋਫੀ ਐਨਾਨ। ਦਿਸ ਇਜ਼ ਦ ਰਾਈਟਰ ਆਫ ਦਿਸ ਚੈਪਟਰ। ਕੁਐਸਚਨਸ ਹੈਜ਼ ਬੀਨ ਇਨ ਦ ਲੈਸਨ। words with their opposite meanings: benefit, harm, upheaval, peace, survive, die, educate, insufficient, yes, frequent, rare, promote, demote, discourage, encourage, forget, remember, destruction, construction. Use a prefix to form the antonyms of the following words: justice, injustice, I using in, pleasant, unpleasant, dignified, indignified, convenience, inconvenience, polite, impolite, I am, impolite. These are the prefix meaning ਜੋ ਸ਼ਬਦ ਅਸੀਂ ਕਿਸੇ ਹੋਰ ਵਰਡ ਦੇ ਅੱਗੇ ਲਗਾ ਕੇ ਬਣਾਉਂਦੇ ਹਾਂ ਮੀਨਿੰਗਫੁਲ ਵਰਡ। The blanks with suitable prepositions. Major Somnath Sharma was honored with the Paramveer Chakra. Trust in God and do what's right. I wear a ring on my finger. We believe in freedom to think. A man becomes a gentleman only by overcoming his weakness. And student, this is the end to your lesson. And now about the long question of your chapter. I hope after going through all the questions to short questions, you will be able to write down the long question. This is question. You have to write down the answer from 4 objective type questions, and in this question 5th and 6th, third, you will have to write down the
6th, 7th and 8th. Significance of the title of the lesson, The Earth is Not Ours, and write a paragraph on man and his environment. 10th and 11th question will be helpful in framing answer for these two questions. He is going through so many problems of health and other problems, and if you read carefully the whole lesson, you will be able to understand, and also you will know the answers to these problems which are created due to the mistakes of ਵਿਦਿਆਰਥੀਓ ਉਮੀਦ ਹੈ ਕਿ ਇਸ ਇਹਨਾਂ ਵੀਡੀਓਜ਼ ਦੀ ਹੈਲਪ ਦੇ ਨਾਲ ਤੁਸੀਂ ਆਪਣੀ ਪੂਰੀ ਐਕਸਰਸਾਈਜ਼ ਸੋਲਵ ਕਰਨ ਦੇ ਯੋਗ ਹੋ ਜਾਓਗੇ। ਮੈਂ ਚੈਪਟਰ ਦੀ ਟਰਾਂਸਲੇਸ਼ਨ ਦੇ ਨਾਲ ਨਾਲ ਹਰ ਵੀਡੀਓ ਦੇ ਵਿੱਚ ਕੁਐਸਚਨ ਆਨਸਰ ਅਤੇ ਐਕਸਰਸਾਈਜ਼ ਨਾਲ ਸੰਬੰਧਿਤ ਵੀ ਦੱਸਿਆ ਜਾ ਰਿਹਾ ਹੈ। ਇਹ ਤੁਹਾਡਾ ਸਾਰੇ ਪੇਪਰ ਦਾ ਜਿਹੜਾ ਪੈਟਰਨ ਹੈ, ਜਿਸ ਵਿੱਚ ਕੰਪਰੀਹੈਂਸ਼ਨ ਹੋਏਗੀ, ਆਬਜੈਕਟਿਵ ਟਾਈਪ ਕੁਐਸਚਨਸ ਵੀ ਹੋਣਗੇ ਲੈਸਨਸ ਦੇ ਵਿੱਚੋਂ, ਔਰ ਗ੍ਰਾਮਰ ਦਾ ਪੋਰਸ਼ਨ ਹੋਏਗਾ, ਹਾਊ ਟੂ ਫਰੇਮ ਨਾਊਨ ਐਂਡ ਵਰਬ ਆਲਸੋ। ਉਹਨਾਂ ਸਾਰਿਆਂ ਨਾਲ ਸੰਬੰਧੀ ਮੈਂ ਵੀਡੀਓਜ਼ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਕਿ ਤੁਸੀਂ ਸਾਰੀਆਂ ਸਮੱਸਿਆਵਾਂ ਨੂੰ ਸਮਝਦੇ ਹੋਏ ਇਹਨਾਂ ਵੀਡੀਓਜ਼ ਨੂੰ ਧਿਆਨ ਨਾਲ ਸੁਣੋਗੇ ਅਤੇ ਇਹਨਾਂ ਦਾ ਫਾਇਦਾ ਉਠਾਓਗੇ ਅਤੇ ਆਪਣੇ ਚੈਪਟਰ ਕੰਪਲੀਟ ਕਰਨ ਦੇ ਨਾਲ ਨਾਲ ਉਹਨਾਂ ਨੂੰ ਦਿਲਚਸਪੀ ਲੈ ਕੇ ਯਾਦ ਵੀ ਕਰੋਗੇ। ਔਰ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੇਪਰ ਦਾ ਪੈਟਰਨ ਵੀ ਦੱਸਾਂਗੀ, ਔਰ ਬਾਕੀ ਨੈਕਸਟ ਵੇਟ ਫॉर द नेक्स्ट वीडियोज़ फॉर न्यू लेसन्स। थैंक्स।